या सर्जिकल स्ट्राइक की बातें कर रहा था। अच्छा। अब वो सर्जिकल स्ट्राइक पे आ गया कि हम पाकिस्तान के प्याज बंद कर देंगे, टमाटर बंद कर देंगे, ये दहशतगर्द पैदा कर रहे हैं, इसके बारे में कुछ भी नहीं होगा। अल्लाह को पस इंशाल्लाह हम पूरा उसको जवाब देगा, जिस तरह कह रहे हैं ना उसको हम जवाब दे देते इंशाल्लाह। तो पाक आर्मी हमारा साथ है इंशाल्लाह, भरपूर कोशिश करेगा इंशाल्लाह। मोदी कह रहा है कि पाकिस्तान का नामो निशान मिटा दूंगा मैं। कुछ भी नहीं होते, उन्होंने कुछ कर सकते ना कर ले, वैसे बातें शादी कर सकते और कुछ किस चीज़ के। कोई गल नहीं, असी केड़े मर जाएंगे अगर सब्जी नहीं खावांगे होना दी, तो कह रहे थे कि असी अलहमदुल्ला पाक फौज ना खलोते हैं, शाना बशाना खलोते हैं, सरहद के अगर इंडिया सानू वेखेगा ना एक वार करेगा असी दो करांगे, वढ़ के रख देंगे इंडिया अग ला देंगे अपने आप पर छड़ांगे नहीं उन्होंने इंशाल्लाह। मुसलमान का जज्बा है, मोदी कह रहे हैं पाकिस्तान खत्म कर देंगे, सानू मोदी साहब खाब अपने कबर च लैके जाएंगे, कबर च उन्होंने कि उन्होंने साठ छड़ना डंगर उन्होंने की लगे इस चीज़ नो। मुसलमान का जज्बा इंशाल्लाह पूरी दुनिया को दिखावे, असी पाकिस्तानी अलहमदुल्ला किडे पावरफुल हाँ, सब न दिखावे इंशाल्लाह। इंडिया को पैगाम देना चाहोगे? इंडिया को यही पैगाम देना चाहवागा कि मोदी सरकार साहब कि तुसी अपने आप को कंट्रोल करो, यह ख्वाब तुसी अपने कबर च लैके जाओगे गलत है तुहाड़ा, इस चीज़ में तुसी बिल्कुल इस धमकी च ना रहो, इस टेंशन च ही ना रहो तुसी, कि इंशाल्लाह ही तुहानू आके दसांगे कि अलहमदुल्ला ही पाकिस्तानी किन्ना शुक्र है, पाकिस्तान जिंदाबाद। इंडिया की आवाम को यही पैगाम है कि बाज आयो, जे साड़ी फिरकी घूम गई तो फिर तुहाड़ा कख भी नहीं बचना। की करोगे असीं? सारा कुछ करांगे, साडा सदर एक बारी कह दे कि ठीक है पहुंच जाओ बॉर्डर है तो असीं निकल जाएंगे। ਅਸੀਂ ਕਹਿੰਦੇ ਨੇ ਤੁਸੀਂ ਲਾਲ ਟਮਾਟਰ ਖਾ ਕੇ ਦਹਿਸ਼ਤਗਰਦ ਪੈਦਾ, ਅਸੀਂ ਨਸਵਾਰ ਦੀਆਂ ਗੋਲੀਆਂ ਰੱਖਣੀਆਂ ਤਾਂ ਚੜ੍ਹ ਜਾਣਾ ਸਿੱਧਾ ਉਹਨਾਂ ਕੋਲ, ਹੋਰ ਕੀ ਹੋਣਾ। ਉਹ ਤਾਂ ਕਹਿੰਦੇ ਤੁਸੀਂ ਦਹਿਸ਼ਤਗਰਦ ਪੈਦਾ ਕਰਦੇ, ਉਹਨਾਂ ਨਾਲ ਲੜਨ ਵਾਸਤੇ ਸਿਰਫ ਸਾਡੀ ਨਸਵਾਰ ਹੀ ਕਾਫੀ ਹੈ, ਨਸਵਾਰ ਜਦੋਂ ਚੱਲ ਗਈ ਤੇ ਫਿਰ ਛੱਕੇ ਚੁੱਕ ਜਾਣਗੇ ਅਸੀਂ। ਇਨਕਲਾਬ ਦਾ ਕੀ ਖਿਆਲ? ਨਹੀਂ ਨਹੀਂ ਮੇਰੇ ਸਾਥ ਯਹੀ ਬਸ, ਇਸ ਨੇ ਬੋਲ ਦਿਆ, ਮੈਂ ਤਾਂ ਮੰਜੀ ਖੜਕਾ ਦਿਆਂਗਾ ਜਦੋਂ ਮੈਂ ਦੋਣਾ ਹਿਲਾ ਦਿਆਂਗਾ ਉਹਦੀਆਂ, ਮੋਦੀ ਭੈਣ ਸਾਹਮਣੇ ਤੇ ਆਵੇ ਜ਼ਰਾ, पाकिस्तानी आतंकवादी ना पैदा करते हैं ना इनको कोई जरूरत है, ये लोग खुद ही एजेंसियों से राज एजेंसी ये पूरे दुनिया में आतंकवादी पैदा करती है। आज इनका कुलभूषण पाकिस्तान की जेल में है, पाकिस्तान के लिए ये सारा कुछ कर रहे हैं, इन्होंने इतना किया कि अभी उसका कुछ भी नहीं बिगाड़ सके, ना ही कुछ कर सकते हैं कि ये इसको छुड़वा के ले जाएँ। पहली बात यह है कि पाक आर्मी के जो जवान हैं जिन्होंने इन लोगों के लिए शहादतें दी हैं, इस मुल्क के लिए शहादतें दी हैं, हम उनके साथ खड़े हैं, ये कुलभूषण को कभी भी यहाँ से बरी नहीं करवा सकते, कभी भी कुछ नहीं करवा सकते, ये सिर्फ एक अमेरिका इसराइल और दूसरे ये गीदड़ ममालिक इनके साथ जो खड़े हैं, ये उनको भी बता दें कि पाकिस्तान की आर्मी जो है दुनिया की टॉप की आर्मी है, आईएसआई एजेंसी दुनिया की टॉप की एजेंसी है, किसी से डरने की किसी से झगड़ने की कोई हमें ज़रूरत नहीं है, ना ही हम किसी से डरते हैं। अगर किसी के दिल में मोदी के दिल में ये शक है तो हमारे साथ जंग करके देख ले, कभी हम खड़े हैं, इसीलिए जवान है ये पाकिस्तान है इंशाल्लाह, पाकिस्तान जिंदाबाद, पाकिस्तान जिंदाबाद। अल्हम्दुलिल्लाह इंडिया अगर साडे नाल जंग करना चाहता है सामने आके देख ले, असी कलमा पढ़िया ला इलाहा इल्लल्लाह मुहम्मद रसूलुल्लाह सल्लल्लाहु अलैहि वसल्लम, असी इंशाल्लाह इंशाल्लाह इस मुल्क की खातर एक जान नहीं अपने बच्चों दियां जाना भी कुर्बान करने वास्ते तैयार है, ठीक है। इंडिया साडे सामने आके देखे सन 2001 तो लैके वह कह रहा कि मैं जंग करनी है, सामने तो आए देखे फिर जंग होंगी किस तरह। एक तो 65 आया कहते लाहौर जाके चाह पीनी है, सर लाहौर जाके चाह तो पीनी है लेकिन दिल्ली तो निकले ही नहीं सी गया, वो टैंक आइए भी उत्थे ने उन्होंने दसो कि अपने टैंक तो लै जा चुके, उस तो बाद फिर जंग लड़न वास्ते नवा साजो समान तैयार कर, असी इंशाल्लाह तैयार हाँ। हमारी पाकिस्तान की आर्मी जिंदाबाद है, हमारा चीफ ऑफ आर्मी स्टाफ जिंदाबाद है, हमारा इमरान खान जिंदाबाद है, इसलिए इंडिया किसी हमाकत में है कि पाकिस्तान के जंग करूंगा, लेकिन उसको मुंह की खानी पड़ेगी, वो तो अपनी आर्मी का राशन भी नहीं पूरा कर सकता, उसने जंग कौन सी करनी है, वो किसी मंगाल दे में पाकिस्तान जिंदाबाद, पाकिस्तान की आर्मी के साथ पूरा मुल्क खड़ा है, हम जान देना भी जानते हैं और जान लेना भी जानते हैं। यहाँ सब्जियां बंद करके उन्होंने अपने किसान सड़क से आ गए ने, उन्हों का कारोबार खराब हो रहा है, कोई मामूली गल है, तो जी वो धमकी दे रहे हैं वो बच्चे की गल है, टमाटर बंद कर देंगे, फलाना शह बंद कर देंगे,
ਇਹ ਬੱਚੇ ਕਰਦੇ ਨੇ ਆਪਸ 'ਚ ਘਰ 'ਚ, ਸਾਡੇ ਘਰ ਨਹੀਂ ਬਣਨਾ, ਤੁਹਾਡੇ ਘਰ ਨਹੀਂ ਬਣਨਾ। ਅਤੇ ਇਹ ਜਿਹੜੇ ਸਾਡੇ ਪਾਕਿਸਤਾਨ ਦੇ ਐਂਕਰ ਨੇ, ਜਿਹੜੇ ਅਦਾਕਾਰ ਨੇ, ਉਹਨਾਂ ਦੇ ਵਾਸਤੇ ਹੈ ਕਿ ਜਦੋਂ ਤੁਸੀਂ ਵਾਰ ਵਾਰ ਜਾਂਦੇ ਹੋ ਕਿ ਉਹ ਤੁਹਾਨੂੰ ਬੰਦ ਕਰ ਛੱਡਦੇ ਨੇ, ਤੁਹਾਨੂੰ ਕਹਿੰਦੇ ਨੇ ਕਿ ਬਾਹਰ 'ਚ ਤੁਹਾਨੂੰ ਕੰਮ ਕਰਨ ਨਹੀਂ ਦੇਣਾ, ਫਿਲਮ ਇੰਡਸਟਰੀ ਮੈਂ ਕੰਮ ਨਹੀਂ ਕਰੇਂਗੇ। ਜੈਸੇ ਅਲੀ ਜ਼ਫਰ, ਅਲੀ ਜ਼ਫਰ ਕੋ ਮੇਰੀ ਤਰਫ ਸੇ ਵੈਲ ਡਨ ਅਲੀ ਜ਼ਫਰ, ਆਪਣੇ ਆਪਣੇ ਕੰਮ ਕੇ ਬਾਰੇ ਮੈਂ ਨਹੀਂ ਸੋਚਿਆ, ਬਲਕਿ ਇੰਡੀਆ ਕੋ ਮੂੰਹ ਤੋੜ ਜਵਾਬ ਦਿਆ, ਥੈਂਕ ਯੂ। ਅੱਛਾ ਜੀ, ਨਹੀਂ ਨਾ ਬੰਦ ਹੋਣਾ ਚਾਹੀਦਾ, ਧਮਕੀ ਦੇ ਰਹੇ ਹੁੰਦੇ ਨੇ ਕਿ ਪਾਕਿਸਤਾਨ ਮਿਟਾ, ਉਹਨਾਂ ਨੂੰ ਪਵੋ, ਉਹਨਾਂ ਨੂੰ ਜਵਾਬ ਦਿਓ, ਉਹਨਾਂ ਨੂੰ ਏਡ ਦਾ ਜਵਾਬ ਪੱਥਰ ਨਾ ਦਿਓ। ਪੰਜਾਬ ਇੰਡੀਆ ਕੁਝ ਵੀ ਨਹੀਂ ਸਾਡਾ ਵਿਗਾੜ ਸਕਦਾ, ਇਨਸ਼ਾਅੱਲਾ ਅੱਲਾ ਦੇ ਹੁਕਮ ਨਾਲ ਅਸੀਂ ਮੁਸਲਮਾਨ ਹਾਂ ਅਤੇ ਮੁਸਲਮਾਨ ਦਾ ਜਜ਼ਬਾ ਹੀ ਬੜਾ ਹੈ। ਹਾਂਜੀ, ਅਸੀਂ ਮੁਸਲਮਾਨ ਔਰ ਡਟ ਕੇ ਲੜਾਂਗੇ, ਔਰ ਸਾਡੀ ਇਨਸ਼ਾਅੱਲਾ ਸਾਡੀ ਫੌਜ ਵੀ ਡਟ ਕੇ ਲੜੇਗੀ, ਸਾਨੂੰ ਕਿਸੇ ਕੋਲੋਂ ਡਰਨ ਦੀ ਕੋਈ ਜ਼ਰੂਰਤ ਨਹੀਂ ਅਤੇ ਨਾ ਅਸੀਂ ਇਨਸ਼ਾਅੱਲਾ ਡਰਨਾ ਹੀ ਹੈ। ਤੁਹਾਡੀਆਂ ਸਬਜ਼ੀਆਂ ਬੰਦ ਕਰ ਦੇਣੀਆਂ, ਤੁਸੀਂ ਦਹਿਸ਼ਤਗਰਦ ਪੈਦਾ ਕਰਦੇ ਹੋ, ਇਹ ਖੁਦ ਹੀ ਆਪ ਬੜੇ ਵੱਡੇ ਦਹਿਸ਼ਤਗਰਦ ਨੇ, ਅਸੀਂ ਕਿਸੇ ਦੇ ਇਹੋ ਜਿਹਾ ਨਾ ਕੰਮ ਕਰਨੇ ਹਾਂ ਅਤੇ ਨਾ ਸਾਨੂੰ ਕੋਈ ਪਰੇਸ਼ਾਨੀ ਹੈ ਅਤੇ ਨਾ ਅਸੀਂ ਡਰਨ ਵਾਲੇ ਹਾਂ। ਹਾਂ ਬਿਲਕੁਲ, ਇੰਡੀਆ ਨੂੰ ਕੋਈ ਪੈਗਾਮ ਦੇਣਾ ਚਾਹੋਗੇ? ਇੰਡੀਆ ਵਾਸਤੇ ਪੈਗਾਮ ਹੈ ਕਿ ਸਮਝ ਜਾਏ ਅਤੇ ਬਿਹਤਰ ਹੈ, ਨਹੀਂ ਸਮਝੇਗਾ ਤਾਂ ਉਹਦੇ ਇੰਨੇ ਕੁ ਟੋਟੇ ਹੋਣਗੇ ਕਿ ਪਰੇਸ਼ਾਨ ਹੋ ਜਾਏਗਾ। ਹਾਂ, ਇਹੋ ਜਿਹੇ ਮੰਜੀ ਠੋਕਾਂਗੇ ਕਿ ਯਾਦ ਕਰੇ। ਕਰਨਾ ਕੀ ਕਹਿ ਰਿਹਾ ਸੀ, ਨਾਮੋ ਨਿਸ਼ਾਨ ਮਿਟਾ ਦਿਆਂਗੇ ਪਾਕਿਸਤਾਨ ਦਾ? ਇਹ ਤਾਂ ਅੱਜ ਤੱਕ ਬੜੇ ਮੁਲਕਾਂ ਨੇ ਕਹਿ ਦਿੱਤਾ ਅਤੇ ਅੱਜ ਤੱਕ ਤਾਂ ਕਿਸੇ 'ਤੇ ਕੋਈ ਜ਼ਰੂਰਤ ਨਹੀਂ ਹੋਈ ਕਿਹਾ ਵੀ ਇਹੋ ਜਿਹੇ ਕੰਮ ਕੋਈ ਕਰ ਲਵੇ। ਅਲਹਮਦੁਲਿਲਾ, ਅਸੀਂ ਜਵਾਬ ਦੇਣ ਦੇ ਵਿੱਚ ਬੜੇ ਕਾਇਲ ਹੈਗੇ ਹਾਂ। ਸਾਨੂੰ ਗੁੱਸਾ ਇਸ ਗੱਲ ਦਾ, ਕਸ਼ਮੀਰ ਦੇ ਨਾਲ ਜੋ ਕੁਛ ਹੁੰਦਾ ਪਿਆ ਨਾ, ਕਸ਼ਮੀਰ ਦੇ ਵਿੱਚ ਸਾਨੂੰ ਇਜਾਜ਼ਤ ਮਿਲੇ, ਅਸੀਂ ਤਾਂ ਫਿਰ ਜਾ ਕੇ ਘੱਟ ਨਹੀਂ ਕਰਨੇ। ਪਹਿਲੀ ਗੱਲ ਤਾਂ ਅਸੀਂ ਅਮਨ ਅਮਾਨ ਦੇ ਵਿੱਚ ਹੀ ਚਾਹੁੰਦੇ ਕਿ ਅਮਨ ਅਮਾਨ 'ਚ ਸਾਰਾ ਕੰਮ ਹੋ ਜਾਵੇ, ਲੇਕਿਨ ਕਸ਼ਮੀਰ ਦੇ ਨਾਲ ਜੋ ਹੁੰਦਾ ਪਿਆ ਅਸੀਂ ਉਹਦਾ ਬੇਸਬਰੀ ਦੇ ਨਾਲ ਇੰਤਜ਼ਾਰ ਕਰਦੇ ਪਏ ਹਾਂ, ਔਰ ਇਨਸ਼ਾਅੱਲਾ ਇੱਕ ਦਿਨ ਵਕਤ ਐਸਾ ਆਏਗਾ ਕਿ ਪਾਕਿਸਤਾਨ ਨੂੰ ਜ਼ਰੂਰ ਕਸ਼ਮੀਰ ਹਾਸਿਲ ਮਿਲੇਗਾ। ਇੰਡੀਆ ਨੂੰ ਕੋਈ ਪੈਗਾਮ ਦੇਣਾ ਚਾਹੋਗੇ? ਇੰਡੀਆ ਨੂੰ ਪੈਗਾਮ ਇਹ ਦਿੰਦਾ ਕਿ ਆਪਣੇ ਹਰਕਤਾਂ ਤੋਂ ਬਾਅਦ ਆ ਜਾਓ, ਅਤੇ ਵਰਨਾ ਜਦੋਂ ਪਾਕਿਸਤਾਨ ਨੂੰ ਕਿਸੇ ਗੱਲ ਦਾ ਗੁੱਸਾ ਆ ਗਿਆ ਤਾਂ ਫਿਰ ਤੁਹਾਨੂੰ ਪਤਾ ਲੱਗ ਜਾਣਾ ਵਾ ਕਿ ਇਹਦਾ ਜਵਾਬ ਕੀ ਹੁੰਦਾ। ਸਰ, ਉਹ ਜੋ ਸਬਜ਼ੀ ਉਹਨਾਂ ਨੇ ਸਪਲਾਈ ਨਹੀਂ ਕੀ, ਆਪਣੇ ਨਿਊਜ਼ ਮੈਂ ਸੁਣਾ ਤਾਂ ਹੋਗਾ ਜਿਸ ਤਰ੍ਹਾਂ ਟਮਾਟਰ ਹਮਾਰੇ ਲੋਕ ਫੈਂਕ ਰਹੇ ਹਾਂ, ਉਨਸੇ ਜ਼ਿਆਦਾ ਤਾਂ ਮੁਝੇ ਲੱਗਦਾ ਕਿ ਹਮ ਲੋਕ ਕਾਸ਼ਤ ਕਰ ਲੈਤੇ ਹੈ, ਉਹ ਕਿਆ ਹਮੇ ਸਪਲਾਈ ਕਰੇਂਗੇ, ਇਹ ਤਾਂ ਹਮਾਰੀ ਪਾਲਿਸੀਜ਼ ਹਨ ਜੋ ਇਸ ਤਰ੍ਹਾਂ ਕੀ ਚੱਲ ਰਹੀ ਹੈ, ਵਰਨਾ ਤਾਂ ਪਾਕਿਸਤਾਨ ਬਹੁਤ ਬਿਹਤਰ ਪੋਜੀਸ਼ਨ ਮੈਂ ਜਾ ਰਿਹਾ। ਬਹੁਤ ਪਾਣੀ ਬੰਦ ਕਰਨਾ ਚਾਹ ਰਹੇ ਮੇਰਾ ਪਾਣੀ, ਉਹ ਕਰ ਸਕਦੇ ਹਾਂ ਤਾਂ ਕਰਕੇ ਦੇਖ ਲਿਆ, ਫਿਰ ਹਮਾਰੇ ਪਾਸ ਵੀ ਬੜੇ ਆਪਸ਼ਨ ਹੈ। ਉਹ ਤਾਂ ਕਹਿੰਦੇ ਹਾਂ ਕਿ ਜੇ ਹਮਾਰੇ ਲਾਲ ਟਮਾਟਰ ਖਾ ਕੇ ਦਹਿਸ਼ਤਗਰਦ ਪੈਦਾ ਕਰ ਰਹੇ ਹਾਂ, ਲਾਲ ਟਮਾਟਰ ਖਾ ਕੇ ਦਹਿਸ਼ਤਗਰਦ ਜੋ ਪੈਦਾ ਕਰਨੇ, ਉਹ ਸਾਰੀ ਉਨਕੀ ਕਾਰਸਤਾਨੀ ਹੈ ਜੋ ਉਹ ਕਰ ਰਹੇ ਹਾਂ, ਉਨਕੋ ਉਨਕਾ ਮਿਲ ਰਿਹਾ ਜੋ ਉਹ ਕਸ਼ਮੀਰ ਮੈਂ ਕਰ ਰਹੇ ਹਾਂ, ਉਸਕਾ ਉਨਕੋ ਨਤੀਜਾ ਮਿਲ ਰਿਹਾ, ਵਹਾਂ ਕੇ ਲੋਕ ਹੀ ਸਾਰੇ ਪਾਗਲ ਹੋਏ ਹੋਏ ਉਨਕੇ ਖਿਲਾਫ। ਅੱਛਾ, ਇੰਡੀਆ ਕੋਈ ਪੈਗਾਮ ਦੇਣਾ ਚਾਹੀਦਾ? ਇੰਡੀਆ ਦੀ ਭੈਣ ਦਾ ਸਿਰ, ਹੋਰ ਕਿਆ ਪੈਗਾਮ ਦੇ ਸਕਦੇ ਹਾਂ, ਆਪਣੀ ਪਾਲਿਸੀਜ਼ ਬਿਹਤਰ ਕਰੇ, ਪੀਸ ਕੀ ਤਰਫ ਉਹ ਆਏ ਤਾਂ ਅੱਛੀ ਬਾਤ ਹੈ, ਸਾਰੇ ਖਿੱਤੇ ਮੈਂ ਪੀਸ ਹੋਗਾ, ਇਸੇ ਜ਼ਿਆਦਾ ਬਿਹਤਰ ਉਨਕੋ ਕਿਆ ਕਹਿ ਸਕਦੇ ਹਾਂ, ਉਨਕੀ ਮੀਡੀਆ ਕੀ ਤਰ੍ਹਾਂ ਹਮ ਗਾਲੀਆਂ ਤਾਂ ਨਹੀਂ ਬਖ ਸਕਤੇ। ਪਹਿਲੀ ਬਾਤ ਤਾਂ ਇਹ ਹੈ ਕਿ ਅਗਰ ਇੰਡੀਆ ਯੇ ਕਹਤਾ ਨਾ ਕਿ ਮੈਂ ਇਨਕੀ ਸਬਜ਼ੀ ਬੰਦ ਕਰ ਦੂੰਗਾ, ਟਮਾਟਰ ਬੰਦ ਕਰ ਦੂੰਗਾ, ਤਾਂ ਇਹ ਇਸਕੀ ਗਲਤ ਸੋਚ ਹੈ। ਪਾਕਿਸਤਾਨ ਖੁਦ ਇੱਕ ਜ਼ਰਾਇਤ ਕਾ ਮਾਲਿਕ ਹੈ, ਠੀਕ ਹੈ, ਹਰ ਚੀਜ਼ ਦੁਨੀਆ ਕੀ ਇਸਮੇ ਹੈ, ਅੱਲਾਹ ਤਾਲਾ ਨੇ ਇਸਨੀ ਸਲਾਹਿਤ ਪੈਦਾ ਕੀ ਹੈ ਕਿ ਉਹ ਆਪਣਾ ਖੁਦ ਕਰ ਸਕਤੇ ਹੈ। ਦੂਸਰੀ ਬਾਤ, ਅਗਰ ਜੇ ਹਮੇ ਗੀਦਰ ਧਮਕੀਆਂ ਦੇਤਾ ਹੈ, ਠੀਕ ਹੈ, ਹਮਾਰੀ ਫੌਜ ਇਸ ਕਾਬਿਲ ਹੈ ਕਿ ਉਹ ਇਸ ਮੁਲਕ ਕੋ ਚਲਾ ਵੀ ਸਕਤੀ ਹੈ, ਇਸ ਮੁਲਕ ਕਾ ਕੁਛ ਵਿਗੜਨੇ ਵੀ ਨਹੀਂ ਦੇ ਸਕਤੀ। ਦੂਸਰੀ ਬਾਤ, ਜੇ ਲੋਕ ਜੇ ਚਾਹਤੇ ਹੈ ਕਿ ਹਮ ਇਨਕੇ ਸਾਹਮਣੇ ਖੜੇ ਹੋਂ, ਲੇਕਿਨ ਹਮ ਯੇ ਨਹੀਂ ਚਾਹਤੇ ਕਿ ਹਮ ਇਨਕੇ ਸਾਹਮਣੇ ਖੜੇ ਹੋਂ, ਹਮ ਯੇ ਚਾਹਤੇ ਹੈ ਜੇ ਦੁਨੀਆ ਮੇ ਅਮਨ ਕੀ ਆਸ਼ਾ ਹੋਣੀ ਚਾਹੀਏ, ਅਮਨ ਹੋਣਾ ਚਾਹੀਏ, ਅਮਨ ਪਸੰਦ ਲੋਕ ਹੈ ਔਰ ਅਮਨ ਹੀ ਰਹਿਣਾ ਚਾਹੀਏ। ਅਗਰ ਇਨਕਾ ਦਿਲ ਕਰਤਾ ਹੈ ਜੇ ਜੰਗ ਕਰਨੇ ਕੋ, ਤੋ ਇਨਸ਼ਾਅੱਲਾ ਜੇ ਹਮਾਰੇ ਬਾਰਡਰੋਂ ਪੇ ਸਾਹਮਣੇ ਖੜੇ ਹੋ ਕੇ ਜੇ ਦੇਖ ਲੇ, ਪਹਿਲੇ ਵੀ ਜੇ ਭਾਗ ਚੁੱਕੇ ਹੈ ਸਨ 65 ਮੇਂ 71 ਮੇਂ, ਇਨ ਲੋਕੋਂ ਕੋ ਪਤਾ ਚੱਲ ਜਾਏਗਾ ਕਿ ਯੇ ਅਵਾਮ ਕਿਸ ਤਰ੍ਹਾਂ ਕੀ ਹੈ, ਯੇ ਪਾਕਿਸਤਾਨ ਹੈ, ਯੇ ਮੁਸਲਮਾਨੋਂ ਕਾ ਮੁਲਕ ਹੈ ਔਰ ਮੁਸਲਮਾਨ ਇਨ ਚੀਜ਼ੋਂ ਸੇ ਨਹੀਂ ਘਬਰਾਤੇ। ਇਨਸ਼ਾਅੱਲਾ ਅਗਰ ਹਮਾਰੀ ਵੀ ਜ਼ਰੂਰਤ ਹੋ ਤਾਂ ਹਮ ਵੀ ਆਪਣੇ ਫੌਜੀ ਜਵਾਨੋਂ ਕੇ ਸਾਥ ਸ਼ਾਨਾ ਬਿਸ਼ਾਨਾ ਖੜੇ ਹੋਵੇਗੇ। ਉਹ ਇਹਦੇ ਕੋਈ ਨਹੀਂ ਹੈ, ਨਹੀਂ ਕਰ ਸਕਦਾ, ਕੁਛ ਨਹੀਂ ਕਰ ਸਕਦਾ ਕੋਈ ਵੀ, ਉਹ ਤਾਂ ਰੋਜ਼ਾਨਾ ਕੋਈ ਨਾ ਕੋਈ ਧਮਕੀ ਆ ਰਹੀ ਹੈ, ਉਹ ਸਿਰਫ ਧਮਕੀਆਂ ਨੇ, ਬਾਕੀ ਕੋਈ ਇਸ਼ਾਰਾ ਨਹੀਂ ਹੈ, ਕੋਈ ਵੀ ਸਿਰਫ ਧਮਕੀਆਂ ਨਹੀਂ ਸਕਦਾ, ਬਾਕੀ ਕੋਈ ਨਹੀਂ ਕਰ ਸਕਦਾ ਕੋਈ ਵੀ, ਕੁਝ ਨਹੀਂ ਕਰ ਸਕਦਾ ਕੋਈ ਵੀ, ਉਹ ਚੀਜ਼ ਤਾਕਤ ਹੀ ਕੋਈ ਨਹੀਂ ਹੈ, ਕੋਈ ਵੀ ਕੋਈ ਪੈਗਾਮ ਦੇਣਾ ਚਾਹੀਦਾ, ਪੈਗਾਮ ਬਸ ਉਹਨੂੰ ਵਾਸਤੇ ਕੀ ਇੱਕ ਉਹਨਾਂ ਨੂੰ ਇਹ ਜੋ ਹੈ ਹੀ ਕੋਈ ਨਹੀਂ, ਅੱਲਾਹ ਨੂੰ ਆਪਣੇ ਇੱਕ ਆਪਣੇ ਹਿੱਸੇ ਮੰਜ ਰੱਖੇ ਹੁੰਦੇ, ਕੋਈ ਹੈ ਹੀ ਕੋਈ ਨਹੀਂ, ਕੋਈ ਵੀ ਅਗਰ ਕਦੇ ਕਹੇ ਤਾਂ ਇਹ ਦੰਦ ਸਾਰੇ ਬਾਹਰ ਆ ਜਾਂਦੇ, ਇਹ ਪਾਸੋਂ ਕੋਈ ਚਣਾ ਨਹੀਂ ਹੈ ਸਾਡੇ ਕਾ, ਇਹ ਬੜਾ ਔਖਾ ਕੰਮ ਹੈ। ਸਬਜ਼ੀਆਂ ਟਮਾਟਰ ਅਗਰ ਬੰਦ ਕਰ ਦਿੰਦੇ ਨੇ ਤੇ ਸਾਡੇ ਮੁਲਕ ਵਿੱਚ ਵੀ ਬੜੀ ਆਮਦ ਰਫਤ ਹੈ, ਕੋਈ ਐਸੀ ਗੱਲ ਨਹੀਂ ਹੈਗੀ, ਅਸੀਂ ਉਹਨਾਂ ਦਾ ਮੂੰਹ ਤੋੜ ਪਾਕਿਸਤਾਨ ਨੂੰ ਮਿਟਾ ਦਿਆਂਗੇ ਦੁਨੀਆ ਦੇ ਉੱਤੋਂ, ਗਲਤ ਸੋਚ ਹੈ ਉਹਦੀ, ਕਦੀ ਐਸਾ ਹੋ ਨਹੀਂ ਸਕਦਾ। ਹੁਣ ਐਟਮੀ ਦੌਰ ਹੈ, ਐਟਮੀ ਦੌਰ ਦੇ ਵਿੱਚ ਸਾਡਾ ਮੁਲਕ ਉਹਨਾਂ ਦੇ ਮੂੰਹ ਤੋੜ ਜਵਾਬ ਦੇਣ ਵਾਸਤੇ
ਅਸੀਂ ਪਬਲਿਕ ਦੇ ਨਾਲ ਸਾਡੀ ਪਬਲਿਕ ਵੀ ਉਹਨਾਂ ਦਾ ਮੂੰਹ ਤੋੜ ਜਵਾਬ ਦੇਣ ਵਾਸਤੇ ਰੈਡੀ ਹੈ, ਕੋਈ ਐਸੀ ਗੱਲ ਨਹੀਂ। ਮੋਦੀ 101 ਵਾਰ ਵੀ ਜੰਮ ਕੇ ਸਾਡੇ ਪਾਕਿਸਤਾਨ ਦਾ ਮੁਕਾਬਲਾ ਨਹੀਂ ਕਰ ਸਕਦਾ। ਪੈਗਾਮ ਇਹ ਹੈ ਕਿ ਅਮਨ ਚੈਨ ਹੀ ਚਾਹੁੰਦੇ ਹਾਂ, ਪਹਿਲੀ ਗੱਲ ਤਾਂ ਇਹ ਹੈ। ਅਤੇ ਇਸ ਤੋਂ ਅੱਗੇ ਅਗਰ ਕੋਈ ਹਮਲਾ ਜਾਂ ਕੋਈ ਧਮਕੀ ਦਿੰਦੀ ਹੈ ਤਾਂ ਅਸੀਂ ਉਹਨਾਂ ਦਾ ਮੂੰਹ ਤੋੜ ਜਵਾਬ ਦੇਵਾਂਗੇ ਇਨਸ਼ਾਅੱਲਾ। ਇੰਡੀਆ ਦਾ ਨਾਮੋ ਨਿਸ਼ਾਨ ਖਤਮ ਹੋ ਜਾਏਗਾ, ਪਾਕਿਸਤਾਨ ਪੂਰੀ ਦੁਨੀਆ 'ਤੇ ਇਨਸ਼ਾਅੱਲਾ ਹਕੂਮਤ ਕਰੇਗਾ। ਜ਼ਿੰਦਾਬਾਦ ਪਾਕਿਸਤਾਨ, ਇਮਰਾਨ ਖਾਨ ਜ਼ਿੰਦਾਬਾਦ। ਤੁਹਾਨੂੰ ਅਸੀਂ ਸਬਜ਼ੀਆਂ ਬੰਦ ਕਰ ਦੇਣੀਆਂ ਤੁਹਾਡੀਆਂ, ਸਬਜ਼ੀਆਂ ਬੰਦ ਕਰ ਦੇਣ, ਅਸੀਂ ਆਪਣੇ ਮੁਲਕ ਦੇ ਵਿੱਚੋਂ ਜਿਹੜਾ ਉਹਨਾਂ ਨੂੰ ਰਸ਼ ਹੁਣ ਤੱਕ ਭੇਜਦੇ ਰਹੇ ਹਾਂ ਨਾ, ਉਹ ਗੌਰ ਨਹੀਂ ਕਰਦੇ ਹੈਗੇ ਇਸ ਚੀਜ਼ 'ਤੇ। ਲੇਕਿਨ ਸਾਡਾ ਮੁਲਕ ਜ਼ਿੰਦਾਬਾਦ ਹੈ, ਸਾਡੇ ਮੁਲਕ ਦੇ ਵਿੱਚ ਹਰ ਇੱਕ ਫਸਲ ਹੁੰਦੀ ਹੈਗੀ। ਉਹ ਕਹਿੰਦੇ ਨੇ ਤੁਸੀਂ ਦਹਿਸ਼ਤਗਰਦ ਪੈਦਾ ਕਰ ਰਹੇ, ਨਹੀਂ ਦਹਿਸ਼ਤਗਰਦ ਨਹੀਂ ਹੈਗੇ ਅਸੀਂ। ਜਿਹਨਾਂ ਜਿਸ ਬੰਦੇ ਨੇ ਕਲਮਾ ਪੜਿਆ ਉਹ ਦਹਿਸ਼ਤਗਰਦ ਨਹੀਂ ਹੋ ਸਕਦਾ, ਪਾਕਿਸਤਾਨ ਕੋਈ ਫਰਕ ਨਹੀਂ ਪੜੇਗਾ। ਹਾਂਜੀ, ਮੋਦੀ ਦਾ ਕਹਿ ਰਿਹਾ ਕਿ ਪਾਕਿਸਤਾਨ ਦਾ ਨਾਮ ਨਿਸ਼ਾਨ ਮਿਟਾ ਦੂੰਗੇ, ਤਾਂ ਮੋਦੀ ਦਾ ਨਾਮ ਨਿਸ਼ਾਨ ਖਤਮ ਹੋ ਜਾਏਗਾ ਇਨਸ਼ਾਅੱਲਾ। ਹਾਂ, ਮੁਸਲਮਾਨ ਕਾ ਵਾਅਦਾ ਹੈ, ਇਹ ਪੂਰਾ ਹੋਣਾ। ਇੰਡੀਆ ਕੋਈ ਪੈਗਾਮ ਦੇਣਾ ਚਾਹੇ ਤੋ? ਇੰਡੀਆ ਕੋਈ ਪੈਗਾਮ ਦੇਣੇ, ਜੋ ਆਪਣਾ ਤਿਆਰੀ ਕਰ ਲਓ, ਹਮ ਤਿਆਰ ਹੈ ਹਰ ਵਕਤ। ਅਸੀਂ ਆਪਣੇ ਬੱਚਿਆਂ ਨੂੰ ਸਮਝਾਵਾਂਗੇ ਕਿ ਜ਼ਿਆਦਾ ਤਲੀਮ ਦੇਵਾਂਗੇ ਇਸੇ ਕਰਕੇ ਕਿ ਇੱਥੇ ਕਿਸੇ ਇੰਡੀਆ ਦਾ ਨਾਮੋ ਨਿਸ਼ਾਨ ਹੈਗਾ ਸੀਗਾ, ਇਹ ਤਲੀਮ ਦੇਵਾਂਗੇ ਬੱਚਿਆਂ ਨੂੰ ਥੋੜ੍ਹੀ ਜ਼ਿਆਦਾ। ਮੋਦੀ ਤਾਂ ਦਾਵਾ ਕਰਦਾ ਕਿ ਪਾਕਿਸਤਾਨ ਨੂੰ ਮਿਟਾ ਦੇਵਾਂਗੇ। ਚਲੋ ਵੇਖੀ ਜਾਏਗੀ, ਹੁਣ ਮੁਕਾਬਲਾ ਹੋਣਾ ਨਾ, ਦੇਖ ਲਾਂਗੇ ਫਿਰ ਕੀ ਕਿਹਦੇ 'ਚ ਜ਼ਿਆਦਾ ਪਾਵਰ ਹੋਏਗੀ। ਕਰਦੇ ਬੰਦ ਟਮਾਟਰ, ਟਮਾਟਰ ਬੰਦ ਕਰਕੇ ਕਿਆ ਖਾ ਲੈਣਾ ਇਸ ਨੇ ਮਾਰਾ। ਮੋਦੀ ਤਾਂ ਕਹਿ ਰਿਹਾ ਕਿ ਮੈਂ ਪਾਕਿਸਤਾਨ ਦਾ ਨਾਮੋ ਨਿਸ਼ਾਨ ਮਿਟਾ ਦੂੰਗਾ। ਮੋਦੀ ਕੀ ਸੋਚ ਹੈ ਨਾ, ਹਮ ਹਮ ਵੋ ਕਰ ਨਹੀਂ ਕੁਛ ਵੀ ਸਕਦੇ ਹੈ। ਹਮ ਮੋਦੀ ਕੀ ਜੋ ਅੰਤ ਤੱਕ ਸੋਚ ਹੈ ਨਾ, ਵਹਾਂ ਤੱਕ ਇਹ ਹਮਾਰੇ ਛੋਟੇ ਛੋਟੇ ਬੱਚੋਂ ਕੀ ਸੋਚ ਹੈ। ਇੰਡੀਆ ਕਾ ਕੋਈ ਪੈਗਾਮ ਇੰਡੀਆ ਕੇ ਲਈ? ਇੰਡੀਆ ਹਮਾਰੀ ਤਾਂ ਇਹੀ ਹੈ ਕਿ ਚੁੱਪ ਕਰਕੇ ਬੈਠ ਜੇ, ਨਹੀਂ ਤਾਂ ਵੋ ਹੀ ਹੋਗਾ ਜੈਸੇ 1965 ਮੇਂ ਹੁਆ ਥਾ।